ਇਹ ਗੱਡੀ ਹੈ ਜੀ ਸਵਿਫਟ ਡਿਜ਼ਾਇਰ। ਇਹਦਾ ਸਟੀਅਰਿੰਗ ਬਹੁਤ ਖੜਕਦਾ। ਇਹ ਗਾਡਰੀ ਲਾਵਾਂਗੇ ਥੱਲੇ ਫਿਰ ਸਟੀਅਰਿੰਗ ਖੁੱਲੂਗਾ। ਇਹ ਬਹੁਤ ਖੜਕਾ ਕਰਦੀ ਅੱਗੋਂ। ਸਟੀਅਰਿੰਗ 'ਚ ਬਹੁਤ ਪਲੇ ਆ। ਚੌਂਟੇ ਵੀ ਖੋਲ੍ਹ ਲਏ ਆਪਾਂ ਇੱਧਰੋਂ। ਆਹ ਬਹੁਤ ਢਿੱਲੇ ਕਰ ਲਏ ਇੱਧਰੋਂ। ਇੱਕ ਆਹ ਬਹੁਤ ਢਿੱਲਾ ਕਰ ਲਿਆ। ਆ ਵੀ ਤੇ ਇੱਕ ਇਹ ਖੋਲ੍ਹ ਦਿਆਂਗੇ ਆਪਾਂ। ਢਿੱਲੇ ਕਰਕੇ ਥੱਲੇ ਜੈਕ ਲਾ ਕੇ ਹੁਣ ਖੋਲਾਂਗੇ। ਕਾਰ ਦੇ ਬਹੁਤ ਉਹਦੇ ਥੱਲੇ ਲੱਗੇ ਕੰਨ ਵੀ ਖੋਲ ਕੇ। ਬੋਲਟ ਖੁੱਲ ਗਏ। ਆਪਾਂ ਜੈਕ ਥੱਲੇ ਲਾ ਦੇਵਾਂਗੇ। ਸਟੀਅਰਿੰਗ ਖੋਲ੍ਹਣਾ ਇੱਕ ਤੇ ਨੇ ਬੁਸ਼ ਪਾਉਣੇ ਆ। ਘਰ ਆਪਣਾ ਪਾਉਣਾ ਖਰਾਬ ਹੋ ਗਿਆ। ਸਟੀਅਰਿੰਗ ਦਾ ਵੀ ਕਰਨਾ। ਜੌਂ ਢਿੱਲੇ ਹੋਏ ਪਏ ਆ। ਇੱਧਰੋਂ ਸਟੀਅਰਿੰਗ ਖੜਕਦਾ। ਬੁਸ਼ ਵੀ ਪਾਉਣਾ ਆਪਾਂ। ਖੋਲ ਦੇਣਾ। ਵੀ ਖੁੱਲ ਕੇ ਇੱਧਰੋਂ ਖੋਲ੍ਹਣਾ ਵਿੱਚ ਇਹਦੇ ਲੌਕ ਹੁੰਦਾ। ਬੋਲ ਪਾਪਾ ਸੱਤੇ ਨੂੰ ਆਪ ਹੀ ਦਵਾਈ ਚੱਲੇ ਤਾਂ ਸਾਡੀ ਗੱਲ ਹੀ ਨਹੀਂ ਸੁਣਦਾ। ਇਹਦੇ ਵਿੱਚ ਲੌਕ ਹੁੰਦਾ। ਕੱਢਣਾ ਆਪਾਂ ਇਹਦੇ ਵਿੱਚੋਂ। ਇਹ ਖੜਕਦਾ ਬਹੁਤ ਆ। ਲੌਕ ਕੱਢਤਾ ਵਿੱਚੋਂ ਦਾ। ਕੱਢਦਾ ਵਿੱਚ ਆਪਾਂ। ਵਿਆਹ ਖਰਾਬ ਹੋ ਗਿਆ ਰੈਕ ਬੁਸ਼ ਦਾ। ਇਹ ਬਦਲਣਾ ਆਪਾਂ। ਵਿਆਹ ਖੜਕਦਾ ਬਹੁਤ ਆ। ਇਹ ਚੇਂਜ ਕਰਨਾ। ਨਿਕਲਿਆ ਬੁਸ਼। ਇਹ ਖਰਾਬ ਹੋ ਗਿਆ। ਬਦਲਣਾ ਆਪਾਂ। ਸਮਾਨ ਧੁੱਪਾ ਤੋਂ ਫਿਰ ਆਹ ਬੁਸ਼ ਨਵਾਂ ਪਾਉਣਾ ਆਪਾਂ।
ਟੱਕ ਹੁੰਦੇ ਪਾ ਦੇਣਾ ਹੁੰਦਾ ਓਕੇ ਹੋ ਗਿਆ ਹੋ ਗਿਆ ਨੂੰ ਗਰੀਸ ਲਾਉਣਾ ਚੰਗੀ ਤਰ੍ਹਾਂ ਸੱਟ ਲੱਗ ਥੱਲੇ ਕਰ ਲੈਣਾ ਹੋਰ ਥੱਲੇ ਜਾਊਗਾ ਫਿਰ ਲੋਕ ਪਊਗਾ ਇੱਥੇ ਤਾਂ ਬਹਿ ਗਿਆ ਚੰਗੀ ਤਰ੍ਹਾਂ ਤੇ ਲੋਕ ਪੈ ਜਾਊਗਾ ਲੋਕ ਪਾ ਦੇਣਾ ਚੰਗੀ ਤਰ੍ਹਾਂ ਬਾਜੂਆਂ ਪੈ ਗਏ ਦੋਨੇ ਨਵੇਂ ਪਾ ਦੇ ਬਹੁਤ ਲੱਗ ਰਿਹਾ ਤਾਂ ਬਹੁਤ ਲਾ ਰਿਹਾ कर देंगे फटा सारा स्टीयरिंग फिट हो गया तस्वीर आती है इतने दब आ सट लग थले कर